ਹਾਂਜੀ ਤਾਂ ਟੈਲਾਂ ਜਿਹੜੀਆਂ ਨੇ ਪਾਈ ਲੈ ਕੇ ਆ ਗਿਆ ਇੱਥੇ ਲਵਾ ਲਿਆ ਮੈਂ ਕਿ ਜਦੋਂ ਜਹਾਜ਼ ਆਵੇ ਕਿ ਨਾ ਫਿਰ ਜਿਹੜਾ ਨਾ ਲਾ ਕਰਨ ਦੇ ਰੱਖ ਲਵਾਂਗੇ ਛਾਗ ਕਰਨ ਦੇ ਰੱਖ ਬਾਈ ਨੇ ਵੀ ਬੋਰਾਂ ਜਿਹੜੀਆਂ ਨੇ ਕੁਛ ਲੈ ਲਈਆਂ ਕੁਛ ਜਿਹੜਾ ਨਾ ਰਹਿ ਗਈਆਂ ਗਰਮੀ ਵੀ ਕਾਫੀ ਸਾਰੀ ਬਾਈ ਜਿਹੜਾ ਨਾ ਆਪਣੇ ਜਿਹੜਾ ਨਾ ਸਾਫੇ ਨਾਲ ਜਿਹੜਾ ਨਾ ਲਾ ਰਿਹਾ ਕਿਉਂਕਿ ਗਰਮ ਕਾਫੀ ਸਾਰੇ ਜਿਹੜੇ ਬਿਸਮਿਲ੍ਲਾ ਰਹਿਮਾਨ ਰਹੀਮ ਅਸਲਾਮ ਅਲੈਕੁਮ ਗੁੱਡ ਮੋਰਨਿੰਗ ਸੁਬਹਾ ਬਖੈਰ ਸਾਰੇ ਬਹਿਣ ਭਾਈ ਜੁਮਾ ਮੁਬਾਰਕ ਔਰ ਮੈਂ ਵੀ ਕੱਪੜੇ ਜਿਹੜੇ ਚੇਂਜ ਕਰ ਲੈਣ ਔਰ ਆਦਤ ਬਾਈ ਦੇ ਕਰ ਰਿਹਾ ਇੰਤਜ਼ਾਰ ਕਿਉਂਕਿ ਮੈਂ ਚੱਲਿਆ ਵਾਸ਼ਰੂਮ ਵਾਸਤੇ ਜਿਹੜੇ ਨਾ ਟਹਿਲ ਲਵਣ ਹਾਂਜੀ ਬਿਸਮਿਲ੍ਲਾ ਰਹਿਮਾਨ ਰਹੀਮ ਅਸਲਾਮ ਅਲੈਕੁਮ ਸਾਰੇ ਬਹਿਣ ਭਾਈ ਜਿਹੜੇ ਸੁਬਹਾ ਬਖੈਰ ਅਤੇ ਮੈਂ ਜਿਹੜਾ ਨਾ ਬਰਤਨ ਵਗੈਰਾ ਸਾਰੇ ਧੋ ਲੈਣ ਆਟਾ ਗੁੰਨ ਕੇ ਰੋਟੀਆਂ ਬਣਾਵਾਂ ਕੱਪੜੇ ਜਿਹੜੇ ਨਾ ਉਹ ਵੀ ਹਾਲੇ ਧੋਣੇ ਕੱਪੜੇ ਧੋ ਕੇ ਫਿਰ ਜਿਹੜਾ ਬੱਚੇ ਵਾਲੇ ਜਿਹੜੇ ਔਰ ਅਸੀਂ ਅੰਦਰ ਜਿਹੜੇ ਰੱਖ ਰਹੇ ਹਾਂ ਮੈਂ ਰੇੜੀ ਦੇ ਵਿੱਚ ਪਈਆਂ ਹਨ ਬੱਚੇ ਅਗਰ ਇੱਟਾਂ ਵਗੈਰਾ ਵਿੱਚ ਲੱਦੇ ਤਾਂ ਟੁੱਟੇ ਨਾ ਇਸ ਕਰਕੇ ਤੇ ਹੁਣ ਜਿਹੜਾ ਨਾ ਪਾਣੀ ਵਗੈਰਾ ਜਿਹੜਾ ਨਾ ਅਸੀਂ ਜਹਾਜ਼ ਨਾ ਸਾਰੀ ਤਰਾਈ ਵਗੈਰਾ ਕਰ ਲਈ ਤੇ ਹੁਣ ਤੁਸੀਂ ਜਾ ਅੱਲਾ ਨੂੰ ਯਾਦ ਕਰਕੇ ਸ਼ਹਿਰ ਮੈਂ ਉਡੀਕਦਾ ਪਿਆ ਆਬੇਦ ਨੂੰ ਆਪਣਾ ਨਹੀਂ ਤਾਂ ਮੈਂ ਇਕੱਲੇ ਜਾਣਾ ਦੋਣ ਚਲੇ ਜਾਣਾ ਆਵੇਗਾ ਪਮਾਇਸ਼ ਵਗੈਰਾ ਲਿਖ ਕੇ ਦੇਵੇਗਾ ਤਾਂ ਫੇਰ ਹੀ ਗੱਲ ਹੈ ਨਾ ਚਲੋ ਹੁਣ ਮੈਂ ਐਵੇਂ ਕਿੱਧਰ ਚਲਾ ਜਾਵਾਂ ਕਿਉਂਕਿ ਉੱਥੇ ਦੱਸਣਾ ਵਾਸ਼ਰੂਮ 4 ਫੁੱਟ ਦਾ 6 ਫੁੱਟ ਦਾ 7 ਫੁੱਟ ਦਾ ਇਸ ਹਿਸਾਬ ਨਾਲ ਜਾਣਾ ਹੁਣ ਆਉਂਦਾ ਤਾਂ ਨਾ ਉਹਦੇ ਕੋਲ ਟਾਈਮ ਹੋਇਆ ਤਾਂ ਨਾਲ ਲੈ ਜਾਵਾਂ ਘਰ ਤਾਂ ਆ ਹੀ ਨਹੀਂ ਰਿਹਾ ਆਪਾਂ ਤੇ ਇਤਨਾ ਪਤਾ ਨਹੀਂ ਹੈ ਨਾ ਤੁਹਾਨੂੰ ਪਤਾ ਹੈ ਵਾਸ਼ਰੂਮ ਮੈਂ ਟੈਲਾਂ ਵਗੈਰਾ ਲਾਂਦਾ ਰਹਿੰਦਾ ਹਾਂ ਵੀ ਚੰਗੀ ਕਿਹੜੀ ਹੁੰਦੀ ਹੈ ਚੰਗੀ ਕਿਹੜੀ ਹੈ ਤੇ ਜਿਹੜੀ ਮਾੜੀ ਕਿਹੜੀ ਉਹਨੂੰ ਪਤਾ ਹੈ ਨਾਲ ਹੀ ਲੈ ਕੇ ਚਲੇ ਜਿਵੇਂ ਹਾਂਜੀ ਤੇ ਆਬਿਦ ਬਾਈ ਵੀ ਜਿਹੜਾ ਆ ਗਿਆ ਔਰ ਪਮੈਸ਼ ਵਗੈਰਾ ਸਾਰੀ ਜਿਹੜੀ ਅਸੀਂ ਕਰ ਲਈਆ ਮੁਕੰਮਲ ਹੁਣ ਫਿਰ ਮੈਂ ਜਾਵਾਂ ਨੁਮਾਨ ਤੇ ਬੇਗਮ ਨੇ ਜਿਹੜਾ ਬਹਿਣਾ ਦੁਕਾਨ ਤੇ ਉਹ ਨੁਮਾਨ ਦਾ ਬੜਾ ਮੂੰਹ ਕਹਿੰਦਾ ਮੈਨੂੰ ਜਿਹੜਾ ਨਾਲ ਲੈ ਕੇ ਜਾਓ ਲੇਕਿਨ ਸਫਰ ਵੀ ਕਾਫੀ ਸਾਰਾ ਸ਼ਾਇਦ ਅਸੀਂ ਉਧਰੋਂ ਜਿਹੜਾ ਵਾਸ਼ਰੂਮ ਦਾ ਦਰਵਾਜ਼ਾ ਜਿਹੜਾ ਲੈ ਕੇ ਆਵੀਏ ਇਸ ਕਰਕੇ ਨੁਮਾਨ ਜਿਹੜਾ ਮੈਨੇ ਲਿਜਾ ਰਿਹਾ ਨਹੀਂ ਤੇ ਕਹਿੰਦਾ ਸੀ ਅੱਬੂ ਜੀ ਨਾਲੇ ਲੈ ਮੈਂ ਜਾਣਾ ਤੇ ਚਲੋ ਠੀਕ ਹੈ ਫਿਰ ਖਿਆਲ ਨਾ ਜੇਣ ਬਵਿਆ ਠੀਕ ਹੈ ਨਾ ਚਲੀਏ ਵੀ ਆਬੇ ਦੋਣ ਫਿਰ ਹਾਂ ਤੇ ਸਾਰੇ ਬਹਿਣਾ ਭਾਈ ਗੁਰਪ੍ਰਿਆਸ ਸਾਰੇ ਜਿਹੜਾ ਨੂੰ ਲੋਕ ਪੂਰਾ ਵੇਖਿਆ ਕਰੋ ਆਪਣੇ ਰਿਸ਼ਤੇਦਾਰਾਂ ਸ਼ੇਅਰ ਵੀ ਕੀਤਾ ਕਰੋ ਤੇ ਸਾਰੇ ਬਹਿਣਾ ਭਾਈਆਂ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੇ ਬਹੁਤ ਹੀ ਪਿਆਰੇ ਪਿਆਰੇ ਅੱਛੇ ਅੱਛੇ ਕਮੈਂਟ ਕਰਦੇ ਨੇ ਅੱਲਾ ਪਾਕ ਤੁਹਾਨੂੰ ਹਮੇਸ਼ਾ ਸਲਾਮਤ ਰੱਖੇ ਅੱਲਾ ਪਾਕ ਤੁਹਾਨੂੰ ਹਮੇਸ਼ਾ ਖੁਸ਼ੀਆਂ ਦੇਵੇ ਤੇ ਸਾਲਾਂ ਜਿਹੜਾ ਨਾ ਬਣਾ ਲੈਣੀਆਂ ਬਹਿਣਾ ਭਾਈ ਸਾਰਿਆਂ ਨੂੰ ਇਨਸ਼ਾਅੱਲਾ ਹਾਂਜੀ ਤਾਂ ਮੈਂ ਵੀ ਜਿਹੜਾ ਨਾ ਤੰਦੂਰ ਪਾਲ ਲਈਆਂ ਸਾਲਾਂ ਜਿਹੜਾ ਨਾ ਰੱਖ ਦਿੱਤਾ ਸਾਲਾਂ ਨੂੰ ਪੱਕ ਜਾ ਸੀ ਨਾ ਤੰਦੂਰ ਪਾਲ ਲੈਣੀਆਂ ਤੰਦੂਰ ਪਾਲ ਜਾ ਸੀ ਰੋਟੀਆਂ ਵੀ ਬਣਾ ਲਵਾਂਗੇ ਤੇ ਨੁਮਾਨ ਬੈਠਾ ਦੁਕਾਨ ਤੇ ਨਹੀਂ ਜਾ ਫਾਤਮਾ ਨੇ ਬੁਖਾਰ ਹੈ ਕਹਿੰਦੇ ਵੀ ਜਿਹੜਾ ਨਾ ਦਵਾਈ ਲੈਣ ਲੈ ਜਾਣਾ ਜਾ ਜਾਂਦਾ ਨਾ ਤੇ ਰੋਟੀਆਂ ਬਣਾ ਲੈਣੇ ਸਾਲਣ ਬਣਾ ਕੇ ਫਿਰ ਇਹਨੂੰ ਸ਼ਹਿਰ ਲੈ ਲੈਣੇ ਜਿਹੜੀ ਦਵਾਈ ਲੈ ਕੇ ਆਉਂਦੇ ਹਾਂ ਕਿਉਂਕਿ ਸੁਬਹ ਦੀ ਜਿਹੜਾ ਨਾ ਰੋਂਦੀ ਫਿਰਦੀ ਵੇਖ ਲੈ ਪਿੱਛੇ ਪਿੱਛੇ ਮੇਰੇ ਕਿਉਂਕਿ ਤਬੀਅਤ ਨਹੀਂ ਠੀਕ ਤੇ ਮੈਂ ਜਾਣ ਰੋਟੀਆਂ ਬਣਾ ਕੇ ਤੈਨੂੰ ਲੈ ਜਾਂਦੀ ਨਾ ਮੰਮਾ ਲੈ ਆ ਜਾ ਮੰਮੀ ਆ ਜਾ ਮੰਮੀ ਸੁਬਹ ਦਾ ਜਿਹੜਾ ਨਾ ਰੋ ਰਹੀ ਨਾ ਕੋ ਦੁੱਧ ਪੀ ਰਹੀ ਤੇ ਨਾ ਕੋਈ ਚੀਜ਼ ਖਾ ਪੀ ਰਹੀ ਤੇ ਮੈਂ ਕਹਿੰਦੀ ਜਿਹੜਾ ਨਾ ਸਭ ਤੋਂ ਪਹਿਲ ਜਾਣਾ ਹੁਣ ਹੁੰਦਾ ਨਜਾਜ਼ ਫਿਰ ਦਵਾਈ ਲਿਆਣ ਕੇ ਨਾ ਤੇ ਸਮਾਨ ਦੇਵਾਂਗੇ ਅੱਗੇ ਥੋੜ੍ਹੀ ਦੇਰ ਸੁੱਤੀ ਰਹੀ ਆ ਨਾ ਤੇ ਕੁਛ ਆਰਾਮ ਨਾਲ ਸੀ ਤੇ ਹੁਣ ਤਾਂ ਨਹੀਂ ਜਿਹੜੀ ਰੋਟੀਆਂ ਕੁਛ ਨਾ ਹੀ ਨੂੰ ਕੁਛ ਜਿਹੜੀਆਂ ਨਾ ਰਹਿ ਗਈਆਂ ਸਾਲਾਂ ਨੂੰ ਤਿਆਰ ਹੋਇਆ ਸੀ ਨਾ ਮਾਸ਼ਾਅੱਲਾ ਰੋਟੀਆਂ ਜਿਹੜੀਆਂ ਨਾ ਪੱਕ ਗਈਆਂ ਦੋ ਤਿੰਨ ਹੀ ਬਸ ਰਹਿ ਗਈਆਂ ਹੱਥ ਵੀ ਜਿਹੜਾ ਨਾ ਮੇਰਾ ਕਾਫੀ ਸਾਰਾ ਜਿਹੜਾ ਨਾ ਸੜ ਗਿਆ ਉਹ ਕਹਿੰਦੀ ਜਾ ਫਾਤਮਾ ਰੋ ਰਹੀ ਸੀ ਤੈਨੂੰ ਜਿਹੜਾ ਨਾ ਪਿਛਾਂ ਪਾਉਣ ਲੱਗੀਆਂ ਹੱਥ ਜਲ ਗਿਆ ਕਾਫੀ ਸਾਰਾ
ਹਾਂਜੀ ਤੇ ਭਾਈ ਜਿਹੜਾ ਨਾ ਬੋਰਾ ਲੈ ਕੇ ਵੀ ਆ ਗਿਆ, ਵੇਖਦੇ ਹਾਂ ਜੇ ਬੋਰਾ ਜਿਹੜੇ ਨਾ ਝਾੜਿਆ ਜਾਂ ਭਾਈ ਲੈ ਕੇ ਆ ਗਿਆ। ਬੋਰਾਂ ਜਿਹੜੀਆਂ ਨੇ ਕੁਛ ਲੈ ਲਈਆਂ, ਕੁਛ ਜਿਹੜਾ ਨਾ ਰਹਿ ਗਈਆਂ। ਗਰਮੀ ਵੀ ਕਾਫੀ ਸਾਰੀ, ਭਾਈ ਜਿਹੜਾ ਨਾ ਆਪਣੇ ਜਿਹੜਾ ਨਾ ਸਾਫੇ ਨਾਲ ਜਿਹੜਾ ਨਾ ਲਾ ਰਿਹਾ, ਕਿਉਂਕਿ ਗਰਮ ਕਾਫੀ ਸਾਰੇ ਜਿਹੜੀਆਂ। ਭਾਈ ਜਿਹੜਾ ਨਾ ਜਾ ਰਿਹਾ ਹੁਣ, ਕਿਉਂਕਿ ਗਰਮੀ ਕਾਫੀ ਸਾਰੀ ਸੀ, ਭਾਈ ਨੂੰ ਪਾਣੀ ਜਿਹੜਾ ਪਿਲਾ ਦਿੱਤਾ, ਭਾਈ ਜਿਹੜਾ ਨਾ ਜਾ ਰਿਹਾ। ਰੋਟੀਆਂ ਬਣਾ ਲਈਆਂ, ਰੋਟੀਆਂ ਬਣਾ ਕੇ ਸਾਲਨ ਜਿਹੜਾ ਉਹਨੂੰ ਵੇਖ ਲੈਂਦੀਆਂ ਵੀ ਸਾਲਨ ਜਿਹੜਾ ਨਾ ਬਣਿਆ ਕਿ ਕੋਈ ਨਹੀਂ, ਰੋਟੀਆਂ ਤਾਂ ਤਿਆਰ ਕਰਕੇ ਜਿਹੜੀਆਂ ਨੇ ਰੱਖ ਲਈਆਂ, ਰੋਟੀਆਂ ਜਿਹੜੀਆਂ ਨੇ ਬਣਾ ਲਈਆਂ ਅਤੇ ਦੁੱਧ ਵੀ ਜਿਹੜਾ ਨਾ ਤੰਦੂਰ ਦੇ ਵਿੱਚ ਰੱਖ ਲਿਆ, ਦੁੱਧ ਵੀ ਨਾਲ ਦੇ ਨਾਲ ਉਬਲ ਜਾਵੇਗਾ, ਸਾਲਨ ਵੀ ਜਿਹੜਾ ਨਾ ਤਿਆਰ ਹੋ ਜਾਵੇਗਾ। ਨਾਲ ਦੇ ਨਾਲ ਮੈਂ ਕਿਹਾ ਸਾਲਨ ਵੀ ਤਿਆਰ ਹੋ ਜਾਸੀ, ਰੋਟੀਆਂ ਤਾਂ ਬਣ ਗਈਆਂ, ਸਾਲਨ ਤਿਆਰ ਹੈ, ਬਸ 5 ਮਿੰਟ ਸਾਲਨ ਤਿਆਰ ਹੋ ਜਾਸੀ ਅਤੇ ਰੋਟੀਆਂ ਜਿਹੜੀਆਂ ਨੇ ਉਹ ਖਾ ਲੈਣੀ। ਆਰਾਮ ਆਰਾਮ ਨਾਲ ਰੱਖ ਲੈਣੇ ਕਿਉਂਕਿ ਹੌਲੀਆਂ ਨਹੀਂ ਟੱਲਾਂ ਨਹੀਂ ਟੁੱਟੇ ਨਾ ਜਾਣ, ਨਾਲ ਡੱਬਿਆਂ 'ਚ ਪਾਈਆਂ ਨਹੀਂ ਕਿਉਂਕਿ ਮਜ਼ਬੂਤ ਜ਼ਿਆਦਾ ਨਹੀਂ ਹੁੰਦੀਆਂ ਨੇ। ਆਰਾਮ ਆਰਾਮ ਨਾਲ ਹਾਂਜੀ ਤਾਂ ਟੈਲਾਂ ਜਿਹੜੀਆਂ ਨੇ ਭਾਈ ਲੈ ਕੇ ਆ ਗਿਆ, ਇੱਥੇ ਲਵਾ ਲਿਆ ਮੈਂ ਕਿ ਜਦੋਂ ਜਹਾਜ਼ ਆਵੇ ਕਿ ਨਾ ਫਿਰ ਜਿਹੜਾ ਨਾ ਲਾ ਕਰਨ ਦੇ ਲਈ ਰੱਖ ਲਵਾਂ, ਛਾ ਕੇ ਕਰਨ ਦੇ ਰੱਖ। ਭਾਈ ਹੋਰਾਂ ਨੂੰ ਪਾਣੀ ਪਿਲਾਉਂਦੇ ਹਾਂ, ਕਾਫੀ ਸਫ਼ਰ ਸੀ, ਕਾਫੀ ਸਫ਼ਰ 'ਤੇ ਜਿਹੜਾ ਨਾ ਭਾਈ ਆਏ ਨਾ, ਭਾਈ ਹੋਰਾਂ ਨੂੰ ਪਾਣੀ ਪਿਲਾ ਕੇ ਫਿਰ ਬੀਜਾਂਗੇ। ਗਰਮੀ ਜਿਹੜੀ ਨਾ ਬਹੁਤ ਹੀ ਜ਼ਿਆਦਾ ਅੱਜ, ਅਤੇ ਡਿਜ਼ਾਇਨ ਜਿਹੜਾ ਨਾ ਸਾਰੇ ਭੈਣਾਂ ਭਾਈਆਂ ਨਾਲ ਸ਼ੇਅਰ ਕਰਾਂਗੇ ਅਨਬੋਕਸਿੰਗ ਕਰਕੇ, ਡਿਜ਼ਾਇਨ ਜਿਹੜਾ ਨਾ ਕਿਹੋ ਜਿਹੇ। ਹਾਂਜੀ ਅਤੇ ਮੈਂ ਵੀ ਘਰ ਵਾਪਸ ਲੈਣ ਆ ਗਿਆ, ਰਕਸ਼ੇ ਵਾਲਾ ਬਾਈ ਜੀ ਨੇ ਟੈਲਾਂ ਇੱਥੇ ਲਾ ਕੇ ਗਿਆ ਸੀ, ਸਾਰੀਆਂ ਜੀ ਨੂੰ ਚੱਕ ਕੇ ਪਰਲੇ ਕਮਰੇ ਜੀ ਨਾਲ ਸੇਫ ਕਰਕੇ ਜੀ ਨੇ ਰੱਖ ਲਈਆਂ, ਕਿਉਂਕਿ 2 ਦਿਨ ਜੇ ਹਾਲੇ ਤੱਕ ਜੇ ਲੱਗਣੀਆਂ ਕੋਈ ਨਹੀਂ, ਇਸ ਕਰਕੇ ਉਹਨੂੰ ਸਾਰੀਆਂ ਜੀ ਚੱਕ ਕੇ ਜੇ ਨਾ ਰੱਖਿਆ, ਕਿਉਂਕਿ ਸਵੇਰੇ ਤੋਂ ਜੇ ਨਾ ਵਾਸ਼ਰੂਮ ਦਾ ਫਰੰਟ ਜੇ ਨਾ ਇਹ ਕਰਾਂਗੇ ਪਲਸਤਰ ਕਰਕੇ ਅੱਗੇ ਜੇ ਨਾ ਖਾਡਾ ਜੇ ਨਾ ਉਹ ਬਣਾਵਾਂਗੇ ਨਲਕੇ ਵਾਲੀ ਜਗ੍ਹਾ 'ਤੇ, ਅਤੇ ਫਿਰ ਜੇ ਇਹਨਾਂ ਟੈਲਾਂ ਲਾਉਣੀਆਂ ਸ਼ੁਰੂ ਕਰਾਂਗੇ, ਕਿਉਂਕਿ ਬੈਕ ਸਾਈਡ ਦੀ ਦੀਵਾਰ ਜੇ ਉਹ ਵੀ ਬਣਾਉਣੀਆਂ, ਸੁਬਾਹ ਨਹੀਂ ਤਾਂ ਪਰਸੋਂ ਜੇ ਇਹਨਾਂ ਸ਼ਾਇਦ ਸੁਬਾਹ ਪਰਸੋਂ ਹੀ ਟੈਲਾਂ ਜੇ ਇਹਨਾਂ ਲੱਗਣਗੀਆਂ, ਸੁਬਾਹ ਤਾਂ ਬਿਲਕੁਲ ਜੇ ਇਹਨਾਂ ਨਹੀਂ ਲੱਗਣਗੀਆਂ। ਔਰ ਬੋਰਾ ਵੀ ਜਿਹੜਾ ਬਾਈ ਲਾ ਕੇ ਜਿਹੜਾ ਚਲਾ ਗਿਆ ਸੀ ਸਵੇਰੇ, ਜਿਹੜਾ ਸਾਡਾ ਪੰਪ ਜਿਹੜਾ ਉਹ ਵੀ ਲੱਗ ਜਾਣਾ, ਬੋਰਾ ਇੱਥੇ ਜਿਹੜਾ ਲਾ ਕੇ ਬਾਈ ਚਲਾ ਗਿਆ। ਔਰ ਟੈਲਾਂ ਦਾ ਡਿਜ਼ਾਇਨ ਫਿਲਹਾਲ ਜਿਹੜਾ ਸਾਰੇ ਭੈਣ ਬਈ ਦਿਖਾ ਦੇਵਾਂਗਾ, ਦੂਸਰੇ ਵੀ ਲਾ ਗਏ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਲੇਕਿਨ ਇਸ ਵਲਾਗ ਵਿੱਚ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਔਰ ਸਾਰੀਆਂ ਟੈਲਾਂ ਜੀ ਇਸ ਕਮਰੇ ਜਿਹੜੀਆਂ ਰੱਖੀਆਂ ਨੇ, ਔਰ ਇਹ ਵਾਲਾ ਡਿਜ਼ਾਇਨ ਆ ਜੀ,
ਔਰ ਬਹੁਤ ਹੀ ਪਿਆਰਾ ਜਿਹਾ ਡਿਜ਼ਾਇਨ ਆ। ਔਰ ਜੀ ਮੈਂ ਵੀ ਚਲਿਆ ਜਿਹੜਾ ਦੁਕਾਨ 'ਤੇ ਜਿਹੜਾ ਵਾਪਸ, ਔਰ ਇੱਕ ਟਾਇਲ ਦਾ ਡਿਜ਼ਾਇਨ ਜਿਹੜਾ ਤੁਹਾਨੂੰ ਜਿਹੜਾ ਦਿਖਾ ਦਿੱਤਾ, ਔਰ ਬਾਕੀ ਬਾਰਡਰ ਵਗੈਰਾ ਜਿਹੜਾ ਸਾਰਾ ਡੱਬਾ ਜਿਹੜਾ ਬਾਹਰ ਚੱਕ ਕੇ ਜਿਹੜਾ ਲੈ ਆਵਾਂਗਾ ਨਾ, ਅਤੇ ਤੁਹਾਨੂੰ ਫੁੱਲ ਲੈਂਚ ਕਰਕੇ ਜਿਹੜਾ ਜੋੜ ਕੇ ਦਿਖਾਵਾਂਗਾ ਪਹਿਲੇ ਜਿਹੜਾ ਕਿਹੋ ਜਿਹਾ ਡਿਜ਼ਾਇਨ ਜਿਹੜਾ ਬਣਨਾ, ਕਿਉਂਕਿ ਬਹੁਤ ਹੀ ਪਿਆਰਾ ਜਿਹੜਾ ਡਿਜ਼ਾਇਨ ਆ। ਮਸਾਲਾ ਜਿਹੜਾ ਬਣਾ ਲਿਆ, ਪਾਣੀ ਜਿਹੜਾ ਪਾ ਦਿੱਤਾ, ਔਰ ਆਬਿਦ ਬਾਈ ਨੂੰ ਜਿਹੜਾ ਨਕਸ਼ਾ ਵਗੈਰਾ ਜਿਹੜਾ ਬਣਾ ਲਿਆ, ਕਿਉਂਕਿ ਉੱਥੇ ਜਿਹੜਾ ਦੋ ਪੈਂਪ ਪੈ ਜਾਣਗੇ, ਇਸ ਹਿਸਾਬ ਨਾਲ ਕੱਟ ਵਾਲੀ ਸਲੇਟ ਜਿਹੜਾ ਬਣ ਰਹੀ ਆ। ਜਿਹੜੇ ਆਪੇ ਦੋ ਟੋਟੇ ਪਏ ਨੇ ਉੱਥੇ ਸਰੀਏ ਦੇ, ਉਹ ਅਸੀਂ ਤਾਂ ਹੀ ਪਾ ਚਾ ਅਤੇ ਲੰਮੇ ਅਸੀਂ ਤਾਂ ਹੀ ਪਾ ਲੈਂਦੇ ਹਾਂ, ਸਹੀ ਨੇ। ਉਹ ਪੈਨ ਮੈਂ ਚੱਕ ਲੈ ਆਉਣਾ, ਕਿਉਂਕਿ ਉਹ ਟੋਟੇ ਜਿਹੜੇ ਇੱਧਰ ਜਿਹੜੇ ਸਾਈਡ 'ਤੇ ਰੱਖੇ ਹੋਣ, ਕਿਉਂਕਿ ਜਿਹੜਾ ਪੁਰਾਣੇ ਵਾਸ਼ਰੂਮ ਦੇ ਦਰਵਾਜ਼ੇ ਦੇ ਉੱਪਰੋਂ ਨਿਕਲੇ ਸੀ ਨਾ। ਚਲੋ ਸਾਰੇ ਜਿੰਨੇ ਸਰੀਆ ਜਿਹੜੇ ਪੈ ਗਏ, ਵੈਸੇ ਤਾਂ ਜਿਹੜੇ ਇੱਥੇ ਬੇਕਾਰ ਹੀ ਜਿਹੜੇ ਜਾਣੇ ਨੇ, ਕਿਉਂਕਿ ਕਿਸੇ ਪਾਸੇ ਪਮਾਇਸ਼ ਦਿੱਤੇ ਨੇ। ਇਹ ਹਲੇ ਦੋ ਟੋਟੇ ਜਿਹੜੇ ਪਏ ਨੇ ਪਹਿਲੇ ਵਾਲੇ, ਇਹ ਮੈਂ ਜਿਹੜਾ ਵਿੱਚ ਪਾ ਲੈਂਦਾ ਤਾਂ ਕਿ ਮਜ਼ਬੂਤੀ ਜ਼ਿਆਦਾ ਹੋ ਜਾਵੇਗੀ। ਉਹ ਨਕਸ਼ਾ ਹੀ ਇਸ ਤਰ੍ਹਾਂ ਦਾ ਜਿਹੜਾ ਬਣ ਗਿਆ, ਉਹ ਨਕਸ਼ਾ ਹੀ ਆਵੇ ਤਾਂ ਇਸ ਤਰ੍ਹਾਂ ਦਾ ਬਣ ਗਿਆ। ਛਾਪਰ ਨੂੰ ਮੈਂ ਕਹਿੰਦਾ ਥੱਲੇ ਰੇਤ ਨਾ ਪਾ ਲਈ, ਹੈ ਉਹ ਨੁਮਾਨ ਨੇ ਅੱਜ ਉਹ ਸੀਮੈਂਟ ਵਾਲੇ ਤੋੜੇ ਵੇਚਦੇ ਨੇ ਤੂੰ ਬੈਸਟ ਆਉਣਾ ਹੈ ਨਾ। ਚਲੋ ਇੱਕ ਤਾਂ ਤੋੜਾ ਪਈਏ ਤਾਂ ਪਾੜ ਕੇ ਰੱਖਣਾ, ਇਹ ਲਾ ਇਹ ਤੋੜਾ। ਔਰ ਬੇਗਿਆ ਵੀ ਜਿਹੜਾ ਕਿਚਨ ਹੈ ਜਿਹੜਾ ਬਣਾ ਰਹੀ ਹੈ ਚਾਹ, ਅੱਜ ਖੁਸ਼ੀ ਬਹੁਤ ਜ਼ਿਆਦਾ, ਟਹਿਲ ਆਈ ਆ ਫਿਰ ਨਵੀਂ। ਕਿਚਨ ਚ ਬਾਬੇ ਦੇਖੀ ਪਾਣੀ ਜ਼ਿਆਦਾ ਹੋ ਗਿਆ। ਨਹੀਂ ਤੇ ਮੈਨੂੰ ਨਹੀਂ ਪਤਾ ਵੀ ਕਹੀ ਇਹਦੇ ਕੋਲ ਪਈ ਹੋਈ, ਆਪਾਂ ਖਿਆਲ ਹੀ ਕੋਈ ਨਹੀਂ ਕੀਤਾ ਵੀ ਜਿਵੇਂ ਬੋਰੀ ਦਾ ਮਸਾਲਾ ਜਿਹੜਾ ਬਣਾ ਕੇ ਆਪਾਂ ਬੈਠੇ ਹੋਏ ਸੀ, ਤੇਰਾ ਇਹਦੇ ਖਿਆਲ ਆ। ਚਲੋ ਮਸਾਲਾ ਤਾਂ ਨਿਕਲ ਗਿਆ ਵਿੱਚੋਂ, ਚੱਲ ਵਾੜ ਲੈਂਦਾ ਹੁਣ। ਔਰ ਜੀ ਅਸੀਂ ਵੀ ਸਲੇਬ ਦੇ ਇੰਨਾ ਤਕਰੀਬਨ ਖੜੇ ਹਾਂ, ਹਾਂਜੀ ਤੇ ਸਲੇਬ ਜਿਹੜੀ ਸਾਰੀ ਮੁਕੰਮਲ ਜਿਹੜੀ ਨਾ ਬਰੀਜ ਗਈ ਆ, ਆਬਿਦ ਬਾਈ ਵੀ ਜਿਹੜੇ ਨਾ ਘਰ ਚਲਾ ਗਿਆ, ਤੇ ਬਾਕੀ ਮਹਿਮਾਨ ਵੀ ਸਾਡੇ ਲਈ ਆਏ ਹੋਏ ਸੀ, ਉਹ ਵੀ ਜਾਣ ਦੀ ਜਿਹੜੀ ਨਾ ਕਰ ਰਹੇ ਨੇ ਤਿਆਰੀ। ਮੈਂ ਵੀ ਹੈਗਾ ਜਾਊ ਹੁਣ ਸ਼ਹਿਰ ਨੀ ਜਾ ਫਤਮਨ, ਦਵਾਈ ਲੈਣੀ ਰਲੇ ਚੱਲੇ ਆ, ਚੌਂਕ ਤੇ ਰਲ ਕੇ ਵਗ ਜਾਂਦੇ, ਸਹੀ ਨੀ। ਬਾਕੀ ਸਿਸਟਰ ਨੇ ਸਾਰਾ ਕੰਮ ਵੀ ਦੇਖਿਆ, ਪਲੇਸ ਜਿਹੜੀ ਟਾਇਲ ਲੈਣ ਦੀ ਉਹ ਵੀ ਦੇਖੀ ਆ, ਬਹੁਤ ਹੀ ਪਸੰਦ ਆਈ ਆ, ਬਸ 3-4 ਦਿਨ ਲੱਗ ਜਾਵੇਗੀ।
ਮੈਂ ਚੀਜ਼ ਸੀ ਲਿਆਵਣ ਦੀ ਚੱਲ ਆ ਗਈ ਆ ਦਿਹਾੜੀਆਂ ਬਰੀਜ ਕੇ ਜੇ ਲੱਗ ਜਾਂਦੀ ਆ ਫਾਤਮਾ ਤਬੀਅਤ ਖਰਾਬ ਆ ਮੈਂ ਸ਼ਹਿਰ ਗਿਆ ਹੋਇਆ ਸੀ ਮੇਰੇ ਜਾਣ ਤੋਂ ਬਾਅਦ ਤਬੀਅਤ ਜ਼ਿਆਦਾ ਖਰਾਬ ਹੋਈ ਹੁਣ ਮੈਂ ਆਇਆ ਨਾ ਤੇ ਉਹਦੇ ਇਲਾਜ ਜਿਹੜੇ ਫਿਰ ਸਲੇਬ ਮਿਸਤਰੀ ਕੋਲ ਬਰਵਾਈ ਆ ਤਾਂ ਹੁਣ ਮੈਂ ਕਿਹਾ ਜਾਂਦੇ ਹਾਂ ਸਵੇਰੇ ਵਾਸ਼ਰੂਮ ਚਾਲੂ ਕਰਾਂਗੇ ਨਾ ਬੜੀ ਪਰੇਸ਼ਾਨੀ ਬਣੀ ਹੋਈ ਆ ਵਾਸ਼ਰੂਮ ਦੀ ਵਜ੍ਹਾ ਤੋਂ ਸਵੇਰੇ ਚਾਲੂ ਕਰਾਂਗੇ ਔਰ ਮੈਂ ਵੀ ਚਲਾ ਗਿਆ ਸੀ ਸ਼ਹਿਰ ਨਿਜਾਬ ਫਾਤਮਾ ਦੀ ਜਿਹੜੀ ਨਾ ਦਵਾਈ ਲੈਣ ਦਵਾਈ ਜਿਹੜੀ ਨਾ ਲੈ ਕੇ ਅਸੀਂ ਵਾਪਸ ਜਿਹੜੇ ਨਾ ਆ ਗਏ ਔਰ ਨਿਜਾਬ ਫਾਤਮਾ ਨੂੰ ਦਵਾਈ ਦੇ ਦਿੱਤੀ ਔਰ ਨਿਜਾਬ ਫਾਤਮਾ ਦੀ ਜਿਹੜੀ ਨਾ ਗਈ ਆ ਸੌਂ ਔਰ ਮੈਂ ਵੀ ਹੁਣ ਕੱਪੜੇ ਚੇਂਜ ਕਰਕੇ ਸਭ ਤੋਂ ਪਹਿਲੇ ਜਿਹੜੇ ਨਾ ਬਾਹਰਲੀ ਸਾਰੀ ਜਿਹੜੀ ਨਾ ਸਾਫ਼ ਸਫਾਈ ਜਿਹੜੀ ਨਾ ਕਰ ਲੈਣਾ ਮੁਕੰਮਲ ਤਾਂ ਕਿ ਜਿਹੜੇ ਨਾ ਸਵੇਰੇ ਮਿਸਤਰੀ ਆਉਣੇ ਨੇ ਇਹਦਾ ਕੰਮ ਮੈਂ ਕੰਪਲੀਟ ਜਿਹੜੇ ਨਾ ਕਰ ਲਵਾਂਗਾ ਆ ਇੱਟਾਂ ਜਿਹੜੀਆਂ ਪਈਆਂ ਹੋਈਆਂ ਆਈ ਨਹੀਂ ਆ ਇਹ ਵਾਲੀਆਂ ਚੱਕ ਕੇ ਜਿਹੜੀ ਨਾ ਇਹ ਸਾਈਡ ਵਾਲੀ ਜਿਹੜੀ ਨਾ ਸਿੱਟਣਾ ਔਰ ਮਿੱਟੀ ਵਾਲਿਆਂ ਦੇ ਦੂਸਰੇ ਤੀਸਰੇ ਦਿਨ ਦਾ ਜਿਹੜੇ ਨਾ ਕੀ ਹੋਇਆ ਲੇਕਿਨ ਹਾਲੇ ਤੱਕ ਜਿਹੜੇ ਨਾ ਮਿੱਟੀ ਵਾਲੇ ਬਾਈ ਜਿਹੜੇ ਨਾ ਕੋਈ ਨਹੀਂ ਆਏ ਨੇ ਔਰ ਫਿਲਹਾਲ ਤੁਸੀਂ ਦੂਸਰੇ ਵਿਲਾਗ ਹੈ ਜਿਹੜੇ ਨਾ ਦੇਖਣਾ ਇਜਾਜ਼ ਵਿਲੇਜ ਵਲੋਗ ਤੇ ਕਿ ਟੈਲਾਂ ਜਿਹੜੀ ਨੇ ਕਿਸ ਤਰ੍ਹਾਂ ਕਿੱਥੋਂ ਲੈ ਕੇ ਆਏ ਔਰ ਕਿ ਪਿਆਰੀ ਹੈ ਔਰ ਕਮੈਂਟ ਕਰਕੇ ਸਾਰਾ ਤੁਸੀਂ ਦੱਸਣਾ ਫਿਲਹਾਲ ਅਸੀਂ ਤੁਹਾਨੂੰ ਇਸ ਵਿਲਾਗ ਹੈ ਜਿਹੜੇ ਨਾ ਦਿਖਾਇਆ ਲੇਕਿਨ ਪੂਰਾ ਕਲੀਅਰ ਕੋਈ ਨਹੀਂ ਉਸ ਵਿਲਾਗ ਹੈ ਤੁਸੀਂ ਲਾਜ਼ਮਨ ਜਿਹੜੇ ਨਾ ਦੇਖਣਾ ਔਰ ਬੇਗਮ ਨੂੰ ਮੈਂ ਜਿਹੜੇ ਨਾ ਕੂਲਰ ਚੱਕ ਕੇ ਜਿਹੜੇ ਦੇ ਲਵਾਂ ਤਾਂ ਕਿ ਬੋਤਲਾਂ ਜਿਹੜੀ ਨਾ ਬਾਹਰ ਲਵੇ ਔਰ ਬੇਗਮ ਨੇ ਬੋਤਲਾਂ ਜਿਹੜੀ ਨਾ ਬਾਹਰ ਲਈਆਂ ਔਰ ਕੂਲਰ ਦੇ ਵਿੱਚ ਜਿਹੜੇ ਨਾ ਪਾ ਰਹੀ ਆ ਬਰਫ਼ ਤਾਂ ਕਿ ਜਿਹੜੇ ਪਾਣੀ ਜਿਹੜੇ ਨਾ ਹੋ ਜਾਵੇਗਾ ਠੰਡਾ ਔਰ ਕੋਲੇ ਜਿਹੜੇ ਨਾ ਦੋ ਜਿਹੜੇ ਨੰਬਰ ਆ ਦੋ ਬਹੁਤ ਨੇ ਨਿਕਲ ਜਾਵਣਗੇ ਇਹਨਾਂ ਸਾਈਡਾਂ 'ਤੇ ਪਾਣੀ ਲਾ ਲਿਆ ਕਰ ਹਾਂ ਇੱਕ ਜਿਹੜੇ ਨਾ ਨਿਕਲ ਗਿਆ ਔਰ ਮੈਂ ਚੱਲ ਕੇ ਸਭ ਤੋਂ ਪਹਿਲਾਂ ਇੱਟਾਂ ਹਟਾ ਲਵਾਂ ਅਤੇ ਉਸ ਤੋਂ ਬਾਅਦ ਜਿਹੜੇ ਨਾ ਮੈਂ ਕੱਪੜੇ ਮੈਨੂੰ ਚੱਕ ਕੇ ਦੇ ਦੇ ਹਾਂ ਉਹ ਪੁਰਾਣੇ ਕੱਪੜੇ ਜਿਹੜੇ ਨਾ ਪਾ ਕੇ ਨਾ ਫਿਰ ਜਿਹੜੇ ਨਾ ਬਾਲੀ ਸਫਾਈ ਕਰਨੇ ਆ ਹਾਂਜੀ ਅਤੇ ਕੱਪੜੇ ਜਿਹੜੇ ਨਾ ਮੈਂ ਵੀ ਚੇਂਜ ਜਿਹੜੇ ਨਾ ਕਰ ਲਿਓ ਕੰਮ ਜਿਹੜੇ ਨਾ ਕਰਨੇ ਆ ਸ਼ੁਰੂ ਔਰ ਸੁਬਹ ਜਦੋਂ ਫਰੰਟ ਪਲਸਤਰ ਹੋ ਜਾਵੇਗਾ ਨਾ ਵਾਸ਼ਰੂਮ ਬੜਾ ਹੀ ਖੂਬਸੂਰਤ ਹੋ ਜਾਵੇਗਾ ਸਭ ਤੋਂ ਪਹਿਲੇ ਮੈਂ ਫਰੰਟ ਹੀ ਸ਼ੁਰੂ ਜਿਹੜਾ ਕਰਾਉਣਾ ਇਹ ਪਲਸਤਰ ਜਿਹੜਾ ਕਰਵਾ ਕੇ ਬਾਅਦ ਜਿਹੜੇ ਨਾ ਸੈਕਿੰਡ ਟਾਈਮ ਜਿਹੜੇ ਨਾ ਫਿਰ ਐਦਲਾ ਜਿਹੜੇ ਨਾ ਦੀਵਾਰ ਵਗੈਰਾ ਜਿਹੜੇ ਨੇ ਉਹ ਸਰਵਾ ਕੇ ਦਰਵਾਜ਼ਾ ਜਿਹੜੇ ਨੇ ਲਵਾ ਲੈਣਾ ਪੂਰਾ ਸਾਈਡਾਂ ਵਗੈਰਾ ਜਿਹੜੇ ਨੇ ਸਾਰੀਆਂ ਥੱਲੇ ਜਿਹੜੇ ਨੇ ਗਿਰਾ ਦੇਣੀਆਂ ਨੇ ਸੁਬਾਹ ਤੋਂ ਪਹਿਲੇ ਨੰਬਰ ਤੇ ਮੇਰੀ ਦਿਲ ਇਹ ਆ ਕਿ ਪਲਸਤਰ ਵੀ ਰਹਿਣ ਦੇਵਾਂ ਆਹ ਦਰਵਾਜ਼ਾ ਵਗੈਰਾ ਜਿਹੜੇ ਲਵਾ ਕੇ ਪਿੱਛੋਂ ਜਿਹੜੀ ਪਰੇਸ਼ਾਨੀ ਬਣੀ ਹੋਈ ਆ ਰਾਤ ਨੂੰ ਜਿਹੜੀ ਨਾ ਟੈਨਸ਼ਨ ਸਾਰੀ ਰਾਤ ਨੂੰ ਸੁੱਤਾ ਹੀ ਕੋਈ ਨਹੀਂ ਇੱਧਰੋਂ ਜਿਹੜੀ ਨਾ ਕਿਉਂਕਿ ਬੈਕ ਸਾਈਡ ਦੀ ਦੀਵਾਰ ਜਿਹੜੀ ਡਿੱਗੀ ਹੋਈ ਹੈ ਇਸ ਕਰਕੇ ਜਿਹੜੀ ਨਾ ਇੱਧਰੋਂ ਮੈਂ ਸੋਚ ਰਿਹਾ ਕਿ ਪਹਿਲੇ ਜਿਹੜੀ ਨਾ ਦੀਵਾਰ ਉਸਾਰਨਾ ਹੋਰ ਇੱਟਾਂ ਜਿਹੜੀਆਂ ਸਾਰੀਆਂ ਜਿਹੀਆਂ ਸਟੇਜ ਗੀਆਂ ਪਾਣੀ ਚੱਲ ਕੇ ਜਿਹੜਾ ਪੀ ਕੇ ਫਿਰ ਜਿਹੜਾ ਖਾ ਔਰ ਜੀ ਅੱਜ ਦੇ ਵਾਲਾ
ਵਲਾਗ ਵੀ ਕਰ ਰਹੇ ਹਾਂ ਇੱਥੇ ਖਤਮ। ਇਨਸ਼ਾਅੱਲਾ ਮਿਲਦੇ ਹਾਂ ਇੱਕ ਸਨੈਕਸ ਵਿੱਚ ਤੱਛੇ ਵਲਾਗ ਦੇ ਵਿੱਚ। ਆਪਣਾ ਢੇਰ ਸਾਰਾ ਖਿਆਲ ਰੱਖਿਆ ਜੀ, ਦੁਆਵਾਂ 'ਚ ਯਾਦ ਰੱਖਿਆ ਜੇ, ਇਹਨਾਂ ਦੁਆਵਾਂ ਦਿਓ ਇਜਾਜ਼ਤ। ਅੱਲਾ ਹਾਫਿਜ਼।